हर रायपुर पंजाबी हिंदी इंग्लिश विच लिखा होया है। ये पिंड का नाम धन धन श्री गुरु हर राय साहब जी महाराज सतवीं पातशाही जी के नाम से रख्या गया होया है। इधर पिंड है, जिधर नू कार जा रही है उधर अमृतसर साहब है, तो इधरों बठिंडे वालों हाईवे आ रहा है। सो बठिंडा अमृतसर हाईवे के उपर ही हर रायपुर है गोनियाणे के लागे। असी हुण इत्थे चले हाँ गुरद्वारा साहिब। संगत जी फतेह बुलाओ, इतिहास की सांझ शुरू करिए। वाहिगुरू जी का खालसा, वाहिगुरू जी की फतेह। ये पिंड हर रायपुर बठिंडे तो अमृतसर साहब वाले हाईवे दे बिल्कुल उपर पैंदा है। इहदा पहला नाम भोंखड़ी सी, भोंखड़ी उत्ते बिंदी लगदा सी, पर बिंदी छड के फिर हौली हौली लोगों ने इहनू भोंखड़ी कहना शुरू कर दिता, तो हुण इसका नाम हर रायपुर है। एक हर रायपुर नालागढ़ दे कोल हिमाचल च सी, जिथे आप जी दे नाल पहला सांझ पै चुकी है। यह भी सतवें पातशाह जी दे नाम दे उते वसिया पिंड है। कुछ इतिहास कहिंदा है कि छेवें पिता धन धन श्री गुरु हरगोबिंद साहब जी हो, सतवें पातशाह नौवें पातशाह गुरु तेग बहादुर साहब जी महाराज, तो कलगीधर पिता जी दसवें पातशाह जी भी इत्थे आए हैं। संगत जी साडा ये मनना है कि कलगीधर पिता जी लखी जंगल तो बाद इत्थे आए सन, पर यह इतिहासक स्थान जिहड़ा पिंड दे विच बनिया होया है बहुत सोहना है। नाल ही एक सरोवर है, एक होर स्थान बनिया होया है। इस स्थान का नाम जंड साहिब है। ये जंड का दरखत है और तुसी देख सकते हो मोढ़े का सारा पाटा होया है। वह भी गल करते हैं क्यों पाटा होया है। इतिहास इत्थे दा बहुत विचित्र है, आप जी ध्यान दे नाल सुनोगे तां गुरु साहिब जी दे चोज पता लगनगे। तां तां श्री गुरु अर्जन देव साहब जी महाराज का एक बहुत प्यारा सिख सी भाई भगतू, उन्होंने मालवे च प्रचार करन दी सेवा लगी हुई सी। जदों सतवें पातशाह धन धन श्री गुरु हर राय साहब जी का समा आया, तो एक बारी भाई भगतू जी गुरु हर राय साहब जी नूं मिलन गए। उत्थे भाई भगतू जी बीमार हो गए, उन्हों की धर्म पत्नी उस तो पहला चढ़ाई कर चुकी सी, तो गुरु हर राय साहब जी कहिंदे इस वेले जे धर्म पत्नी हुंदी तां तुहाडी सेवा करदी, भाई भगतू जी तुसी व्याह कर लवो। हुण भाई भगतू जी बड़े ही सीधे ते सादे सरल सुभा दे सन। जदों गुरु साहिब जी कोलों ये गल सुन के भाई भगतू जी वापस तां आ गए, ते मन विच ये गल है कि मैं तां बजुर्ग हाँ हुण, ते गुरु साहिब जी ने की कह दिता तू व्याह कर लै, हुण मेरा दिल नहीं करदा पर गुरु साहिब जी दा हुक्म है। ये गल मन विच चलदी रहिंदी है। अगली बार जदों फिर मालवे तो गुरु साहिब जी के दर्शन करन जा रहे हैं, तो संगत जी लुधियाने दे कोल एक पिंड है गिल, उहदे लागे एक नौजवान बच्ची खेतां दे विच मणे दे उत्ते चढ़ के पंछी उड़ा रही सीगी, फसलां दी राखी करदी होई। तां भाई भगतू जी उहनां दे मन विच इह गल चल रही है कि गुरु साहिब जी ने कहा सी तू विआह करवा लै, तां भाई भगतू जी ने उस मणे दे दुआले चार वार अपना घोड़ा फेर लिया। संगत जी कई बार एहो जिहियां गल्लां जदों सानू समझ नहीं आउंदियां असीं किंतु परंतु करन लग पैंदे हाँ। गुरु साहिब जी आप परमेशर, तां भाई भगतू जी वर्गे उहनां दे प्यारे जिहड़े ब्रह्म ज्ञानी सरूप हन। प्रिंसीपल सतबीर सिंह जी इत्थे तक लिखते हैं कि एक बार भाई भगतू जी खूह दे कोल बैठे सी, लागे फसल सुक रही सी, तां उन्हां दे मन च पारोपकार आ गया। मन च चितवनी की कि इन्हां नूं पाणी लग जाए, तां खूह दा पाणी उछल के अपने आप खेतां विच आउण लग पिया। हुण तुसीं कहोगे इदां किदां हो सकदा, छत्ती थां ते संगत जी आपां देखदे हाँ सोमे निकलदे हन, की नहीं हो सकदा। जदों गुरु साहिब जी कृपा करन अजिहे पूर्ण मनुखां दे उत्ते तां कुछ भी हो सकदा है। हुण इह भाई भगतू जी जदों फेरे लै लैंदे हन तां उस नौजवान बच्ची नूं कहिंदे हन तेरा ते मेरा विआह हो गया है, ये सारे बूटे आले दुआले, ये पंछी, ये सारी परमेशर दी कायनात ते परमेशर आप इहदा गवाह है, ते इहनां कह के आप जी चले गए। हुण बच्ची हैरान है कि एक बजुर्ग है अपना नाम भाई भगतू दसदा है, कहिंदा है कि मेरा तेरा विआह हो गया। आप तां भाई भगतू जी अगे चले गए धन धन श्री गुरु हर राय साहब जी दे दर्शन करन। हुण इह बच्ची नौजवान अपने घरे जा के गल दसदी है। उधर भाई भगतू जी करतारपुर गुरु हर राय साहब जी कोल जदों जांदे हन तां उत्थे बीमार हो के शरीर छड्ड जांदे हन। भाई भगतू जी दा संस्कार गुरु हर राय साहब जी अपने हथीं करदे हन, कहिंदे हन इह गुरु दा पुत्तर है। हुण ये बच्ची अपने घरे दसदी है, जदों घर च विआह दी गल चलदी है
ਤਾਂ ਇਹ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਮੇਰਾ ਵਿਆਹ ਭਾਈ ਭਗਤੂ ਦੇ ਨਾਲ ਹੋ ਚੁੱਕਾ ਹੈ। ਸੰਗਤ ਜੀ, ਇੱਧਰ ਭਾਈ ਭਗਤੂ ਜੀ ਦੇ ਦੋ ਪੁੱਤਰ ਹਨ, ਭਾਈ ਗੌਰਾ ਅਤੇ ਭਾਈ ਜਿਉਣਾ। ਭਾਈ ਜਿਉਣੇ ਨੂੰ ਇਸ ਇਲਾਕੇ ਵਿੱਚ ਮਸੰਦ ਥਾਪ ਦਿੱਤਾ ਜਾਂਦਾ ਹੈ। ਭਾਈ ਗੌਰਾ ਵੱਡਾ ਹੈ, ਉਹਦੇ ਕੋਲ ਤਕਰੀਬਨ 300 ਘੋੜ ਸਵਾਰ ਦੀ ਫੌਜ ਹੁੰਦੀ ਸੀ। ਭਾਈ ਗੌਰੇ ਕੋਲ ਇਹ ਨੌਜਵਾਨ ਬੱਚੀ ਆਉਂਦੀ ਹੈ, ਆ ਕੇ ਸਾਰੀ ਗੱਲ ਦੱਸਦੀ ਹੈ, ਮੇਰਾ ਵਿਆਹ ਤੁਹਾਡੇ ਪਿਤਾ ਭਾਈ ਭਗਤੂ ਨਾਲ ਹੋ ਚੁੱਕਾ ਹੈ, ਅਤੇ ਭਾਈ ਗੌਰਾ ਵੀ ਧੰਨ ਹੈ ਜਿਸ ਨੇ ਉਸ ਵੇਲੇ ਇਸ ਨੌਜਵਾਨ ਬੱਚੀ ਨੂੰ ਆਪਣਾ ਸਿਰ ਝੁਕਾਇਆ, ਤਾਂ ਆਪਣੀ ਧਰਮ ਦੀ ਮਾਂ ਬਣਾ ਕੇ ਆਪਣੇ ਘਰੇ ਰੱਖ ਲਿਆ, ਤਾਂ ਮਾਂ ਹੋਣ ਦੇ ਸਾਰੇ ਹੱਕ ਦਿੱਤੇ। ਹੁਣ ਭਾਈ ਗੌਰਾ ਆਪਣੀ ਮਾਂ ਦਾ ਪੂਰਾ ਧਿਆਨ ਰੱਖਦਾ ਹੈ, ਇਹ ਭਜਨ ਬੰਦਗੀ ਵਾਲੀ ਰੂਹ ਹੈ। ਇਸ ਮਾਤਾ ਦਾ ਨਾਂ ਮਾਈ ਜੱਸੀ ਵੀ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ। ਸੰਗਤ ਜੀ, ਸਮਾਂ ਲੰਘਦਾ ਜਾਂਦਾ ਹੈ, ਉਹ ਸਮਾਂ ਆਉਂਦਾ ਜਦੋਂ ਗੁਰੂ ਹਰਿ ਰਾਏ ਸਾਹਿਬ ਜੀ ਇਸ ਥਾਂ 'ਤੇ ਆਉਂਦੇ ਹਨ। ਜਦੋਂ ਇਸ ਸਥਾਨ 'ਤੇ, ਜਿਹੜਾ ਪਿੰਡ ਭੋਖੜੀ ਹੈ, ਇੱਥੇ ਆ ਕੇ ਸੱਜੇ ਹਨ, ਤਾਂ ਗੁਰੂ ਹਰਿ ਰਾਏ ਸਾਹਿਬ ਜੀ ਦੇ ਦੀਵਾਨ ਦੇ ਵਿੱਚ ਉਹ ਨੌਜਵਾਨ ਬੱਚੀ ਜਿਹੜੀ ਭਾਈ ਗੌਰੇ ਦੀ ਮਾਂ ਹੈ ਧਰਮ ਦੀ, ਉਹ ਵੀ ਅਤੇ ਭਾਈ ਗੌਰਾ ਵੀ ਇੱਥੇ ਆਉਂਦਾ ਹੈ। ਭਾਈ ਗੌਰਾ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕਰਦਾ ਹੁੰਦਾ ਸੀ। ਗੁਰੂ ਸਾਹਿਬ ਜੀ ਦੇ ਉੱਤੇ ਇੱਕ ਭਾਈ ਜੱਸਾ ਨਾਮੀ ਸਿੱਖ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਹੈ। ਉਹਦਾ ਸੁਭਾਅ ਥੋੜ੍ਹਾ ਮਜ਼ਾਕੀਆ ਵੀ ਸੀ। ਹੁਣ ਜਦੋਂ ਭਾਈ ਜੱਸਾ ਭਾਈ ਗੌਰੇ ਦੀ ਧਰਮ ਦੀ ਮਾਂ ਵੱਲ ਵੇਖਦਾ ਹੈ, ਤਾਂ ਉੱਥੇ ਕਹਿ ਦਿੰਦਾ ਹੈ ਕਿ ਮੇਰਾ ਵਿਆਹ ਇਸ ਦੇ ਨਾਲ ਕਰ ਦਵੋ, ਮੈਂ ਵੀ ਭਾਈ ਭਗਤੂ ਦਾ ਧਰਮ ਦਾ ਭਰਾ ਹਾਂ। ਇਸ ਗੱਲ ਦਾ ਭਾਈ ਗੌਰੇ ਨੂੰ ਬਹੁਤ ਬੁਰਾ ਲੱਗਦਾ ਹੈ। ਹੁਣ ਭਾਈ ਗੌਰਾ ਇਹ ਗੱਲ ਨੂੰ ਆਪਣੇ ਮਨ ਵਿੱਚ ਰੱਖਣ ਲੱਗ ਪਿਆ, ਤਾਂ ਉਸ ਦੇ ਮਨ 'ਚ ਗੁੱਸਾ ਸੀ ਭਾਈ ਜੱਸੇ ਦੇ ਪ੍ਰਤੀ। ਇੱਕ ਦਿਨ ਭਾਈ ਜੱਸਾ ਜਦੋਂ ਬਾਹਰ ਗਿਆ ਇਕੱਲਾ ਸਵੇਰੇ ਸਵੇਰੇ, ਤਾਂ ਭਾਈ ਗੌਰੇ ਨੇ ਉਸ ਨੂੰ ਮਾਰ ਦਿੱਤਾ ਆਪਣੇ ਸਾਥੀਆਂ ਨਾਲ ਰਲ ਕੇ। ਇਹ ਗੱਲ ਜਦੋਂ ਗੁਰੂ ਸਾਹਿਬ ਜੀ ਕੋਲ ਪਹੁੰਚੀ, ਤਾਂ ਗੁਰੂ ਹਰਿ ਰਾਏ ਸਾਹਿਬ ਜੀ ਕਹਿੰਦੇ ਹਨ, ਭਾਈ ਜੱਸੇ ਨੇ ਗਲਤੀ ਕੀਤੀ ਹੈ, ਪਰ ਭਾਈ ਗੌਰਿਆ ਤੈਨੂੰ ਵੀ ਸਹਿਣਸ਼ੀਲਤਾ ਰੱਖਣੀ ਚਾਹੀਦੀ ਸੀ, ਤੂੰ ਗਲਤੀ ਕੀਤੀ ਹੈ। ਭਾਈ ਗੌਰੇ ਨੂੰ ਹੁਕਮ ਲਾ ਦਿੱਤਾ, ਤੂੰ ਸਾਡੇ ਮੱਥੇ ਨਹੀਂ ਲੱਗਣਾ। ਸੰਗਤ ਜੀ, ਇਹੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਆਪਣੇ ਪੁੱਤਰ ਰਾਮ ਰਾਏ ਨੂੰ ਵੀ ਕਿਹਾ ਸੀ, ਤੂੰ ਸਾਡੇ ਮੱਥੇ ਨਹੀਂ ਲੱਗਣਾ, ਔਰ ਸਾਰੀ ਜ਼ਿੰਦਗੀ ਉਹਦੇ ਮੱਥੇ ਨਹੀਂ ਲੱਗੇ ਸਨ। ਇਹ ਗੌਰਾ ਹੁਣ ਦੁਖੀ ਹੈ, ਕਿਉਂਕਿ ਗੁਰੂ ਸਾਹਿਬ ਜੀ ਨੂੰ ਪਿਆਰ ਬਹੁਤ ਕਰਦਾ ਹੈ, ਅੰਦਰ ਇਹਦੇ ਦੁੱਖ ਹੈ ਕਿ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਸਾਡੇ ਮੱਥੇ ਨਹੀਂ ਲੱਗਣਾ। ਹੁਣ ਗੁਰੂ ਹਰਿ ਰਾਏ ਸਾਹਿਬ ਜੀ ਦਾ ਕਾਫਲਾ ਜਿੱਥੇ ਵੀ ਜਾਂਦਾ ਹੈ, ਇਹ ਕਾਫਲੇ ਤੋਂ ਤਕਰੀਬਨ 1-1.5 ਮੀਲ ਪਿੱਛੇ ਵੱਖਰਾ ਰਹਿੰਦਾ ਹੈ। ਗੁਰੂ ਸਾਹਿਬ ਜੀ ਦੇ ਘੋੜਿਆਂ ਵਾਸਤੇ ਘਾਹ ਦਾ, ਅੰਨ ਦਾਣੇ ਦਾ ਪ੍ਰਬੰਧ ਕਰਦਾ ਹੈ, ਪਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਨਹੀਂ ਆਉਂਦਾ। ਬਸ ਇੱਕੋ ਹੀ ਇੱਛਾ ਮਨ 'ਚ ਰੱਖਦਾ ਕਿ ਇੱਕ ਦਿਨ ਆਏਗਾ ਗੁਰੂ ਹਰਿ ਰਾਏ ਸਾਹਿਬ ਜੀ ਮੈਨੂੰ ਸ਼ਾਇਦ ਮਾਫ਼ ਕਰ ਦੇਣ। ਸੰਗਤ ਜੀ, ਗੁਰੂ ਸਾਹਿਬ ਜੀ ਜਦੋਂ ਇੱਥੋਂ ਫਿਰ ਕੀਰਤਪੁਰ ਸਾਹਿਬ ਵੱਲ ਨੂੰ ਜਾ ਰਹੇ ਹਨ, ਦੁਆਬੇ ਦੇ ਇਲਾਕੇ ਵਿੱਚ ਜਦੋਂ ਸੰਗਤਾਂ ਨੂੰ ਤਾਰ ਰਹੇ ਹਨ, ਤਾਂ ਇੱਕ ਦਿਨ ਮੁਖਲਸ ਖਾਨ, ਜਿਹੜਾ ਅੰਮ੍ਰਿਤਸਰ ਸਾਹਿਬ ਮਾਰਿਆ ਗਿਆ ਸੀ 6ਵੇਂ ਪਾਤਸ਼ਾਹ ਜੀ ਦੇ ਨਾਲ ਜੰਗ ਦੇ ਵਿੱਚ, ਉਸ ਦਾ ਪੁੱਤਰ ਲੰਘ ਰਿਹਾ ਸੀ ਉਸ ਇਲਾਕੇ 'ਚੋਂ। ਉਹਨੇ ਸੋਚਿਆ ਮੈਂ ਬਦਲਾ ਲੈ ਲਵਾਂ। ਉਸ ਦਾ ਨਾਮ ਮੁਹੰਮਦ ਯਾਰ ਸੀ। ਉਸ ਨੇ ਮਾੜੀ ਨੀਅਤ ਦੇ ਨਾਲ 7ਵੇਂ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਦੇ ਕਾਫਲੇ ਦੇ ਉੱਤੇ ਹਮਲਾ ਕਰ ਦਿੱਤਾ। ਹੁਣ ਗੁਰੂ ਹਰਿ ਰਾਏ ਸਾਹਿਬ ਜੀ ਦੇ ਕਾਫਲੇ ਦੇ ਅਤੇ ਉਸ ਮੁਗਲਾਂ ਦੇ ਕਾਫਲੇ ਦੇ ਵਿੱਚ ਭਾਈ ਗੌਰਾ ਆ ਗਿਆ, 300 ਸਾਥੀ ਇਹਦੇ ਨਾਲ ਹੈ। ਇਸ ਨੇ ਮੁਗਲਾਂ ਦੇ ਨਾਲ ਲੜਾਈ ਕੀਤੀ ਅਤੇ ਮੁਗਲਾਂ ਨੂੰ ਦੌੜਾ ਦਿੱਤਾ। ਜਦੋਂ ਭਾਈ ਗੌਰੇ ਦੀ ਇਸ ਬਹਾਦਰੀ ਦਾ ਗੁਰੂ ਹਰਿ ਰਾਏ ਸਾਹਿਬ ਜੀ ਕੋਲ ਜ਼ਿਕਰ ਕੀਤਾ ਗਿਆ, ਤਾਂ ਉਸ ਵੇਲੇ ਗੁਰੂ ਸਾਹਿਬ ਜੀ ਨੇ ਭਾਈ ਗੌਰੇ ਨੂੰ ਸੱਦ ਕੇ ਆਪ ਤਾਂ ਉਸ ਨੂੰ ਮਾਫ਼ ਕਰ ਦਿੱਤਾ, ਉਸ ਨੂੰ ਕਈ ਵਾਰ ਦਿੱਤੇ। ਸੰਗਤ ਜੀ, ਆਪ ਜੀ ਦੀ ਗਿਆਤਲੀ ਦੱਸ ਦੇਈਏ, ਇਸੇ ਭਾਈ ਗੌਰੇ ਦੀ ਔਲਾਦ ਨੇ ਮੁੜ ਕੇ ਕੈਂਥਲ ਵੱਲ ਜਿੱਤ ਕੇ ਆਪਣਾ ਰਾਜ ਕਾਇਮ ਕੀਤਾ ਸੀ। ਸੰਗਤ ਜੀ, ਇਹ ਗੁਰੂ ਸਾਹਿਬ ਦੇ ਵਰ ਸਦਕਾ ਫਿਰ ਇਹਦੀ ਔਲਾਦ ਰਾਜ ਕਰਦੀ ਰਹੀ। ਇਹ ਭਾਈ ਗੌਰਾ ਮਾਲਵੇ ਵਿੱਚ ਆਪਣੇ 300-400 ਸਿਪਾਹੀਆਂ ਦੇ ਨਾਲ ਵਿਚਰਦਾ ਸੀ, ਮਾਰ ਧਾੜ ਵੀ ਕਰ ਲੈਂਦਾ ਸੀ। ਇਹਦੇ ਕੋਲ ਇੱਕ ਭਾਈ ਗੋਦੜੀਆ ਨਾਂ ਦਾ ਬ੍ਰਹਮ ਗਿਆਨੀ ਸਿੱਖ ਵੀ ਰਹਿੰਦਾ ਸੀ। ਇੱਕ ਵਾਰ ਇਹ ਭਾਈ ਗੌਰਾ ਬਠਿੰਡੇ ਨੂੰ ਲੁੱਟਣ ਚੱਲਾ, ਤਾਂ ਭਾਈ ਗੋਦੜੀਏ ਨੇ ਕਿਹਾ ਤੂੰ ਇਹ ਕੰਮ ਨਾ ਕਰ, ਪਰ ਭਾਈ ਗੌਰਾ ਨਹੀਂ ਟਲਿਆ, ਚਲਿਆ ਗਿਆ, ਬਠਿੰਡਾ ਲੁੱਟ ਲਿਆ। ਜਦੋਂ ਲੁੱਟ ਕੇ ਵਾਪਸ ਆਇਆ, ਉਹ ਜਿਹੜਾ ਲੁੱਟ ਦਾ ਮਾਲ ਸੀਗਾ ਉਹਨੂੰ ਵੇਖ ਕੇ ਇਹਦਾ ਆਪਣਾ ਸਾਲਾ ਹੀ ਬੇਈਮਾਨ ਹੋ ਗਿਆ, ਤਾਂ ਇਸ ਨੂੰ ਮੰਜੇ 'ਤੇ ਲੰਮੇ ਪਏ ਨੂੰ ਹੀ ਮੰਜੇ ਦੀ ਦੌਣ ਦੇ ਨਾਲ ਗੱਲ ਨੂੰ ਫਾਹੀ ਦੇ ਕੇ ਮਾਰ ਦਿੱਤਾ। ਇਸ ਤਰੀਕੇ ਇਸ ਭਾਈ ਗੌਰੇ ਦੀ ਮੌਤ ਹੋਈ ਸੀ। ਗੁਰੂ ਸਾਹਿਬ ਕਿਰਪਾ ਕਰਨ, ਇਤਿਹਾਸ ਇਹ ਸਮਝਾਉਣਾ ਅਤੇ ਸਮਝਣਾ ਕਈ ਵਾਰ ਮੁਸ਼ਕਲ ਹੁੰਦਾ ਹੈ। ਕੋਸ਼ਿਸ਼ ਕੀਤੀ ਆਪ ਜੀ ਦੇ ਨਾਲ ਇਹ ਸਾਂਝ ਪਾਈ ਜਾਏ। ਆਪ ਜੀ ਜਦੋਂ ਖੁਦ ਪੜ੍ਹੋਗੇ ਭਾਈ ਭਗਤੂ ਜੀ ਦਾ ਇਤਿਹਾਸ ਜ਼ਿਆਦਾ ਡਿਟੇਲ ਵਿੱਚ, ਤਾਂ ਸਾਰੀ ਗੱਲ ਸਮਝ ਆ ਜਾਏਗੀ।
ਹੋਵੇਗੀ। ਸੰਗਤ ਜੀ ਹੁਣ ਇਸ ਜੰਡ ਦੀ ਗੱਲ ਕਰੀਏ। ਇਸ ਗੁਰਦੁਆਰਾ ਸਾਹਿਬ ਜੰਡ ਸਾਹਿਬ ਦੇ ਵਿੱਚ ਇਹੀ ਜੰਡ ਹੈ ਜਿੱਥੇ ਆ ਕੇ ਗੁਰੂ ਹਰਿਰਾਏ ਸਾਹਿਬ ਜੀ ਸੱਜੇ ਸਨ। ਭਾਈ ਧੰਨਾ ਸਿੰਘ ਜੀ ਲਿਖਦੇ ਹਨ ਕਿ ਨਾਲ ਦਾ ਪਿੰਡ ਹੈ ਜੰਡਾਂ ਵਾਲਾ, ਉੱਥੋਂ ਦਾ ਰਹਿਣ ਵਾਲਾ ਇੱਕ ਪੰਡਿਤ ਸੀ, ਹਰ ਧੰਨ ਉਹਦਾ ਨਾਂ ਸੀ। ਉਹਦੀ ਇਹ ਜ਼ਮੀਨ ਸੀ, ਉਹ ਜਦੋਂ ਇੱਥੇ ਖੇਤੀ ਕਰਨ ਆਉਂਦਾ ਸੀ ਇਸ ਜੰਡ ਦੇ ਨਾਲ ਆਪਣਾ ਹੁੱਕਾ ਰੱਖ ਦਿੰਦਾ ਸੀ ਅਤੇ ਖੇਤੀ ਦਾ ਕੰਮ ਕਰਨ ਲੱਗ ਪੈਂਦਾ ਸੀ। ਉਸ ਨੂੰ ਅੰਦਰੋਂ ਆਵਾਜ਼ ਵੀ ਆਈ ਵੀ ਤੂੰ ਬੁਰਾ ਕਰ ਰਿਹਾ ਹੈ, ਪਰ ਨਹੀਂ ਟਲਿਆ। ਇੱਕ ਦਿਨ ਉਸਦੇ ਮਨ 'ਚ ਆਇਆ ਕਿ ਇਸ ਜੰਡ ਨੂੰ ਮੈਂ ਵੱਢ ਕੇ ਤਾਂ ਇਹਦਾ ਸੁਹਾਗਾ ਬਣਾ ਲਵਾਂ ਖੇਤਾਂ 'ਚ ਵਾਹੁਣ ਵਾਸਤੇ। ਤਾਂ ਜਦੋਂ ਉਹ ਵਾਪਸ ਆਇਆ ਆਉਂਦਿਆਂ ਨੂੰ ਇਹ ਜੰਡ ਪਾਟਾ ਹੋਇਆ ਸੀ। ਇਹੀ ਗੱਲ ਭਾਈ ਧੰਨਾ ਸਿੰਘ ਜੀ ਨੇ ਵੀ ਲਿਖੀ ਹੈ ਅਤੇ ਜਦੋਂ ਇੱਥੇ ਅਸੀਂ ਆਏ ਸੀ ਸਾਨੂੰ ਸੇਵਾਦਾਰਾਂ ਨੇ ਵੀ ਇਹੀ ਗੱਲ ਸੁਣਾਈ। ਅੱਜ ਆਪ ਜੀ ਦੇਖ ਸਕਦੇ ਹੋ ਇਹਦਾ ਤਕਰੀਬਨ ਤਣਾ ਨਹੀਂ ਹੈ, ਵਿੱਚ ਬਹੁਤ ਜ਼ਿਆਦਾ ਖਾਲੀ ਥਾਂ ਹੈ ਅਤੇ ਉੱਤੋਂ ਫਿਰ ਜਾ ਕੇ ਜੁਆਇੰਟ ਹੋ ਜਾਂਦਾ ਹੈ। ਕਿਉਂਕਿ ਜਿਹੜੇ ਖੇਤੀ ਕਰਨ ਵਾਲੇ ਹਨ ਉਹ ਸਮਝਦੇ ਹਨ ਕਿ ਜਿਹੜਾ ਸੁਹਾਗਾ ਹੁੰਦਾ ਹੈ ਉਹ ਤਣੇ ਦਾ ਹੀ ਬਣਦਾ ਹੈ। ਉੱਤੋਂ ਅੱਜ ਭਾਵੇਂ ਜੰਡ ਸੁੱਕਾ ਲੱਗਦਾ ਹੈ ਪਰ ਥੋੜ੍ਹੇ ਦਿਨਾਂ ਤੱਕ ਜਦੋਂ ਪੱਤੇ ਨਿਕਲਣ ਦੀ ਬਹਾਰ ਆਏਗੀ ਇੱਥੇ ਨਿਕਲ ਆਉਣਗੇ, ਗੁਰੂ ਸਾਹਿਬ ਕਿਰਪਾ ਕਰਨ। ਹੁਣ ਇੱਕ ਚੰਗੀ ਗੱਲ ਹੈ ਇਸ ਪਿੰਡ ਬਾਰੇ ਤਾਂ ਇੱਕ ਮਾੜੀ ਗੱਲ ਹੈ ਸੰਗਤ ਜੀ। ਚੰਗੀ ਗੱਲ ਇਹ ਕਿ ਅਸੀਂ ਦੇਖਿਆ ਕਿ ਇਸ ਪਿੰਡ ਨੇ ਇੱਕ ਬਹੁਤ ਸੋਹਣੀ ਪਾਲਕੀ ਬਣਾਈ ਹੋਈ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਘਰਾਂ 'ਚ ਆਉਣ ਅਤੇ ਜਾਣ ਵਾਸਤੇ ਅੱਜ ਅਸੀਂ ਦੇਖਿਆ ਉਹ ਬੜੇ ਪਿਆਰ ਸਤਿਕਾਰ ਨਾਲ ਲੈ ਕੇ ਆਏ, ਉਹ ਬਹੁਤ ਵਧੀਆ ਲੱਗਾ। ਅਤੇ ਹੁਣ ਮਾੜੀ ਗੱਲ ਇਹ ਹੈ ਕਿ ਇੱਥੇ ਦੇ ਨੌਜਵਾਨ ਵੀਰ ਮਿਲੇ, ਉਹਨਾਂ ਨੇ ਦੱਸਿਆ ਕਿ ਇਸ ਪਿੰਡ ਵਿੱਚ ਨਸ਼ੇ ਦੇ ਨਾਲ ਬਹੁਤ ਜ਼ਿਆਦੀਆਂ ਮੌਤਾਂ ਹੋ ਰਹੀਆਂ ਹਨ, ਨੌਜਵਾਨ ਬੱਚੇ ਨਸ਼ੇ 'ਚ ਗਲਤਾਨ ਹਨ। ਸੰਗਤ ਜੀ, ਗੁਰੂ ਹਰਿਰਾਏ ਸਾਹਿਬ ਜੀ ਦੇ ਨਾਂ 'ਤੇ ਪਿੰਡ ਵਸਿਆ ਹੋਵੇ, ਗੁਰਦੁਆਰਾ ਜੰਡ ਸਾਹਿਬ ਹੋਵੇ, ਅਤੇ ਜਦੋਂ ਅਸੀਂ ਗੁਰੂ ਸਾਹਿਬ ਜੀ ਨੂੰ ਛੱਡ ਕੇ ਕੁਰਾਹੇ ਪੈ ਜਾਵਾਂਗੇ ਅਤੇ ਸਾਡੀਆਂ ਔਲਾਦਾਂ ਵੀ ਤਾਂ ਕੁਰਾਹੇ ਹੀ ਪੈਣਗੀਆਂ। ਇਤਿਹਾਸ ਸੁਣਾਉਂਦਿਆਂ ਹੋਈਆਂ ਭੁੱਲਾਂ ਦੀ ਮੁਆਫ਼ੀ ਕਰ ਦੇਣੀ, ਇਹ ਪਿੰਡ ਭੌਂਖੜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਇੱਥੇ ਚਰਨ ਪਏ ਹਨ। ਗੁਰੂ ਸਾਹਿਬ ਬਹੁਤ ਸੰਖੇਪ ਇੱਥੇ ਆਏ, ਕਿਸੇ ਨੂੰ ਜ਼ਰੂਰ ਤਾਰਨ ਆਏ ਹੋਣਗੇ, ਹੋ ਸਕਦਾ ਸਾਨੂੰ ਉਹ ਇਤਿਹਾਸ ਨਾ ਪਤਾ ਹੋਵੇ। ਇੱਥੋਂ ਕਲਗੀਧਰ ਜੀ ਫਿਰ ਵਾਪਸ ਲੱਖੀ ਜੰਗਲ ਗਏ ਹਨ ਜਾਂ ਗੁਰੂ ਸਾਹਿਬ ਜੀ ਸਾਬੋ ਕੀ ਤਲਵੰਡੀ ਵੱਲ ਨੂੰ ਚਲੇ ਗਏ ਹਨ, ਉਸ ਦਾ ਬਹੁਤ ਜ਼ਿਆਦਾ ਵੇਰਵਾ ਨਹੀਂ ਮਿਲਦਾ। ਸਾਡੀ ਅਗਲੀ ਮੰਜ਼ਿਲ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਤੇ ਹੁਣ ਗਿੱਦੜਬਾਹਾ ਹੈ, ਹੁਣ ਆਪਾਂ ਉੱਧਰ ਨੂੰ ਹੀ ਚੱਲਦੇ ਹਾਂ ਅਤੇ ਗੁਰੂ ਸਾਹਿਬ ਕਿਰਪਾ ਕਰਨ ਦਰਸ਼ਨ ਕਰਵਾਉਣ ਜੀ। ਹੋਈਆਂ ਭੁੱਲਾਂ ਦੀ ਮੁਆਫ਼ੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।